अजामल गनिका जेहे सिमरत मुक्त भय जी जानो मुक्त भय जी जानो दुख हरता हर नाम पछा दुख हरता हर नाम
शानो दुख हरता हर नाम पछानो दुख हरता हर नाम पछानो अजामल गनिका देहे सिमरत अजामल गनिका देहे सिमरत मुक्त भय जी जानो मुक्त भय हरता हर नाम पछानो दुख हरता हर नाम पछानो दुख हरता दुख हरता हर नाम पछानो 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 हरता हर नाम पछानो अजामल गनिका देह सिमरत अजामल गनिका देह सिमरत मुक्त भय जी जानो मुक्त भय मुक्त भय हरता हर नाम पछानो दुख हरता हर नाम पछानो बिन सतगुर सेवे बहुता दुख लगा बिन सतगुर सेवे बहुता दुख लगा जुग चारे भरमाई हम दीन तुम जुग जुग दाते हम दीन तुम जुग जुग दाते शब्दे देहे हर जियो हर जियो कृपा करो तुम प्यारे सतगुर दाता मेल मिलाओ हर नाम देवो आधार हर नाम देवो आधार दुख हरता हर नाम पछानो दुख हरता हर नाम पछानो दुख हरता हर नाम पछानो अजामल गनिका हे सिमरत
अजामल गनिका जेह सिमरत अजामल गनिका जेह सिमरत मुक्त भय जीजा अजामल पापी जग जाने निमख माहे निस्तार नानक कहत चेत चिंता मन तैं भी उतरे पारा तैं भी उतरे पारा अजामल कनिका जेह सिमरत मुक्त भय ली जान अजामल को अंत काल में नारायण सुधे आई अजामल को अंत काल में नारायण सुधे आई जागत को योगी सिर बांछत सोगत छिन में पाई सोगत छिन में पाई अजामल गनिका जे सिमरत मुक्त भये मन रे प्रभ की शरण विचारो जेह सिमरत गनिका सी उधरी जेह सिमरत गनिका सी उधरी ताको जस उर धारो अजामल गनिका जेह सिमरत अजामल गनिका सिमरत मुक्त भये जानो मुक्त भये जानो दुख हरता हर नाम पछानो दुख हरता हर नाम पछानो गज की त्रास मिटी छिन हूं मैं गज की त्रास मिटी छिन हूं मैं जब ही राम बखानो गज की त्रास मिटी छिन हूं मैं गज की त्रास गज की त्रास गज की त्रास मिटी छिन हूं मैं जब ही राम बखानो जब ही राम बखानो गज की त्रास मिटी छिन हूं मैं गज की त्रास गज की त्रास गज की त्रास मिटी छिन हूं द्रौपदी कुपीन मात्र द्रौपदी कुपीन मात्र दई जो मुनि सरह तांते स
सभा मद बहेओ बसन प्रवाह जी तनिक तंदुल जगदीश दय सुदामा तनिक तंदुल जगदीश दय सुदामा ताते पाए चतुर पदार्थ अथाह जी दुखत गजेंद्र अरविंद गह भेट राखे दुखत गजेंद्र अरविंद गह भेट राखे ताके काजे चक्रपान आन ग्रसे ग्राह जी ताके काजे चक्रपान आन ग्रसे ग्राह जी गज की त्रास मिटी खिल हो मैं गज की त्रास मिटी गज की त्रास मिटी छिन हूं मैं गज की त्रास मिटी छिन हूं मैं जब ही राम बखानो जब ही नाहिन गुण नाहिन गुण नाहिन कछ विद्या धर्म कौन गज कीना नानक बिरदे राम का देखो नानक बिरदे राम का देखो अभेदान देह दीना दीना गज की त्रास मिटी छिन हो मैं गज की त्रास मिटी छिन हो मैं जब ही राम बखानो जब ही राम दुख हरता हर नाम पछानो दुख हरता हर नाम पछानो दुख हरता हर नाम पछानो अजामल गनका गेह सिमर अजामल गनका गेह सिमर मुकद भय ही जानो मुकद भय ही जानो दुख हरता हर नाम पछानो दुख हरता हर नाम पछानो नारद कहत सुनत ध्रुव बारक नारद कहत सुनत ध्रुवारक भजन माहे लपटानो भजन माहे लपटानो नारद कहत सुनत ध्रुवारक नारद कहत सुनत ध्रुव बारक
भजन माहे लपटानो भजन माहे लपटानो दुख हरता हर नाम पछानो दुख हरता हर नाम पछानो दुख हरता हर नाम पछानो अजामल कनकार सिमरत अजामल गनकारे सिमरत मुक्त भये ही जानो मुक्त भये ही जानो दुख हरता हर नाम पछानो दुख हरता हर नाम पछानो अचल अमर निर्भय पद पायो अचल अमर निर्भय पद पायो जगत जाहे हैरानो अचल अमर निर्भय पद पायो निर्भय पद अचल अमर निर्भय पद पायो अटल भयो रूप जाके सिमरन अटल भयो रूप जाके सिमरन अर निर्भय पद पाया दुख हरता एह बिद को स्वामी दुख हरता एह बिद को स्वामी तैं काहे बिसराया तैं काहे काहे बिसराया अचल अमर निर्भय पद पायो अचल अमर निर्भय पद पायो जगते जाहे हैरानो जगते जाहे हैरानो दुख हरता हर नाम पछानो दुख हरता हर नाम पछानो हरता हर नाम पछानो अजामल गनकारे सिमरत अजामल गनकारे सिमरत मुक्त भये हरता हर नाम पछानो दुख हरता हर नाम पछानो नानक कहत भगत रक्षक हारी न
नानक कहते भगत रक्षक हारी निकट ताहे तुम मानो। नानक कहते भगत रक्षक हारी नानक कहते भगत रक्षक हर निकटता है तुम मानो निकटता है तुम मानो। भगत रक्षक हर हर युग युग भगत उपाया पैज रखदा आया राम राजे हर नाकश दुष्ट हर मारिया प्रहलाद तराया हर नाकश दुष्ट हर मारिया काट खड़ग को प्योर साए तुझे राखन हारो मोहे बताए प्रभ थम ते निक से कै विस्थार हर नाकश छेदेओ नख विदार ओए परम पुरख देवाध देव भगत हेत नरसिंह भेव कह कबीर को लखे न पार प्रहलाद उधार अनेक बार अनेक बार अनेक बार हर नाकश दुष्ट हर मारिया प्रहलाद तराया अहंकारिया निंदता पिठ दे नाम देओ मुख लाया जन नानक ऐसा हर सेवया अंत लय चढ़ाया अंत लय चढ़ाया। नानक कहत भगत रक्षक हारी भगत रक्षक हारी भगत रक्षक हर नानक कहत भगत रक्षक हर प्रभ जी को भगत वत्सल बिरदायो प्रभ जी को भगत वत्सल बिरदायो निंदक मार चरण तल दीने अपनो जस वरतायो अपनो जस जस वरतायो। नानक कहत भगत रक्षक हारे निकट ताहे तुम मानो निकटता है तुम मानो। दुख हरता हर नाम पछानो दुख हरता हर नाम पछानो दुख हरता हर नाम पछानो। अजामल कनिका जेह सिमरत अजामल कनिका जेह सिमरत मुग्ध भए ही जानो मुग्ध भए हर नाम पछानो दुख
हरता हर नाम पछानो। अजामल गनिका जेह सिमरत मुक्त भय जी जानो जी जान। गुरु तेग बहादुर सच्चे पातशाह जी जिन्हां दा शहादत वाला दिहाड़ा अज आपां इस पावन स्थान ते धन गुरु ग्रंथ साहिब महाराज के चरणों में बैठ के चेते करते पे हैं। उस सतगुरु धन गुरु तेग बहादुर महाराज के दर्शन जे करना चाहो तो उन्हां दी बाणी विचों हो सकते ने, तस्वीरां विचों नहीं, बाणी विचों ख्यालां दी सांझ पैंदी है। ते किसे दे ख्यालां दे नाल जे वाकफियत होवे ते उस बंदे नाल वाकफियत मन्नी जांदी है। ते शकल किसे दी वेखदे रहो असीं नहीं कह सकदे कि मेरी वाकफियत है। हुण दुनिया दे बड़े लीडर हैगे ने जिन्हां दी असीं फोटो रोज ही देखदे हां, पर असीं कह नहीं सकते कि साडी वाकफियत है उन्हां दे नाल। असीं जाणदे हां उन्हां नूं नहीं, जान पछाण उदों मन्नी जांदी है जदों ख्यालां दी सांझ, जदों किसे दे ख्याल दे नाल सानूं परिचय मिल जाए, किसे दे ख्याल दी सानूं समझ आ जाए कि वह इंसान सोचदा किदां है, उहदी सोच किहो जिही है, उदों कहा जा सकदा कि हाँ मैं कीते ने दर्शन, मैं गुरु तेग बहादुर महाराज के दर्शन किए हैं। जे बाणी पढ़ के उन्हां दी बाणी दी विचार करके आपां विचारां दे नाल सांझ पावांगे ते ए उस शख्सियत दे दर्शन होंगे। धन गुरु तेग बहादुर महाराज इस शब्द विच जो कि राग बिलावल दा शब्द है, बिलावल मुहल्ला नौवां, ते गुरु घर दी मर्यादा भी यह हुई है कि आसा दीवार दे कीर्तन तो बाद जिहड़ी पहली कीर्तन दी चौंकी हुंदी है ना, उहनूं बिलावल दी चौंकी कहा जांदा है। भावें दरबार साहब होवे, भावें बंगला साहब होवे, भावें सीसगंज होवे, भावें आनंदपुर साहब होवे, किते भी होवे, हजूर साहब होवे, पटना साहब होवे, इस चौंकी नूं बिलावल दी चौंकी ही कहा जांदा है, क्योंकि इस चौंकी विच पहला शब्द राग बिलावल विच गाया जांदा है। तो ये गुरु महाराज की बाणी बिलावल महला नौवां जो कि गुरु महाराज ने भी राग बिलावल विच ही गावी है, इस शब्द नूं बिलावल राग विच गाउण दा जतन कर रहे हैं। सतगुरु जी इत्थे दुखां तो निवृत्ति का एक रस्ता दिखाते ने सानूं। जे दुखां तो दूर होना, दुख हरता, हरण का मतलब हुंदा है खो लेना, किसी तो चोरी कर लेना, लुट लेना, ते इस दुख विच हरण का मतलब है दूर कर देने वाला, मिटा देने वाला, लै लैण वाला। दुख हरता, जे साडे दुख कोई साडे कोलों दूर कर सकदा है ते वह है हरी नाम, वह है परमेश्वर का नाम। मारे कहिंदे ने पछाणो, रैकोगनाइज, हरी नाम ते साडे दुख दूर करदा ही है, पर असी पछाणदे कोई नहीं। वह ते दुख दूर करदा ही है, हर जुग जुग भगत पाया, पैज रखदा आया राम राज, वो तो जुगा जुगांतरां तो जेड़े उदा नाम जपदे ने उन्हां दी पैज रखदा है, पर असी नहीं पछाणदे, सानू रैकोगनाइज नहीं हुंदा, असी उस गल नूं एक्सैप्ट नहीं करदे, एक्नोलेज नहीं करदे। महाराज कहिंदे ने करो पहचान करो कि जे साडे दुख कोई दूर कर सकदा है तो वह प्रभु का नाम ही है जो साडे दुख दूर कर सकदा है। दुनिया की होर कोई शक्ति नहीं है जिस विच ये बरकत होवे। परमेश्वर का नाम साडे पाप धो लैंदा है। भगत नामदेव जी की बाणी है, कौन को कलंक रहे हो राम नाम लेत ही। एक क्वेश्चन है, एक सवाल दे रूप च महाराज ने भगत जी ने यह तो उचारी है, कौन को कलंक रहे हो, केड़ा कलंक है जो रह सकता है
राम नाम लेते ही राम नाम लेंदिया लेंदिया परमेश्वर दा नाम जपदिया जपदिया कोई कलंक नहीं है जो रह सकता है, सब मिट जाते हैं, सब दूर हो जाते हैं। पतित पवित भय राम कहते ही, जिन्हां दे पाप इतने ज्यादा हो जान के गिने भी ना जा सकन, अनकाउंटेबल इमेजरेबल अनडिस्क्राइबेबल सिंस, एहो जे पाप एहो जे पापी उन्हूं पतित किया जाता है। ऐसे सिरे दा पापी वह भी पवित्र हो जाता है कदों, जदों उहदा मन राम नाम दे नाल जुड़ जाता है। पतित पवित भय राम कहते ही, परमेश्वर दा नाम उचारदिआं ही पवित्र हो जाता है, पवित्रता पैदा हो जाती है, पतित पुणा दूर हो जाते हैं, पाप खत्म हो जाते हैं। ऐसी शक्ति है परमेश्वर के नाम दे, दुख दूर करता है प्रभु का नाम। महाराज कहते हैं इस गल नूं एक्सेप्ट करो, इनू पहचानो, इनू रेकोगनाइज करो। ते नाल महाराज एग्जाम्पल भी दे देंगे ने, दो एग्जाम्पल अजामर कनिका, इन्हों दोनों का एग्जाम्पल। सिरे दे पापी सन, इन्हां दी ऐसी जिंदगी सी कि इन्हां दे बख्शे जाण दा कोई वसीला नहीं सी, कोई सूरत ही नहीं सी, कोई पॉसिबिलिटी ही नहीं सी, दे वर द एक्सट्रीम। अजामल बारे मारे कहंदे ने अजामल पापी जग जाने, ही वॉज फेमस इनफेमस फॉर वट ही यूज टू डू, कि पापी है, ये करप्ट है, ये दोषी है, पाप करण विच फेमस हो चुका सी, जगत जानदा सी। पर महाराज कहंदे ने ऐसे वड्डे पापी नूं जदों बख्शणा सी परमेश्वर ने, ते निमख महि निस्तारा, विद इन अ मोमेंट ही वाज लिबरेटेड, विद इन अ मोमेंट ही वाज फॉरगिवन, एक पल विच उहदा निस्तारा हो गया। किवें होया? परमेश्वर दे नाम दे नाल नारायण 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 जप के, हालांकि पुत्र दा नाम है नारायण, पुत्र नूं आवाजां मारदा है लेकिन पुत्र दे मोह विच भी जदों नारायण कहिंदा है ते उहदे मन दी मैल उतरदी जांदी है, पाप धोते जांदे ने, अंदरों पवित्रता पैदा हुंदी जांदी है। गनिका भी किवें बख्शी गई? गनिका पापण सी, दुराचारी स्त्री सी, वेसवा सी, ਉਹ ਕਿਵੇਂ ਬਖਸ਼ੀ ਗਈ? ਉਹ ਵੀ ਤੋਤੇ ਨੂੰ ਜਪਾਂਦੀ ਪਈ ਹੈ, ਬੋਲ ਗੰਗਾ ਰਾਮਾ ਰਾਮ ਰਾਮ, ਤੋਤੇ ਨੂੰ ਰੋਜ਼ ਸਵੇਰੇ ਉੱਠ ਕੇ ਰਾਮ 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 ਕਹਿਲਾਉਂਦੀ ਹੈ, ਕਿਉਂਕਿ ਜਿਨ੍ਹਾਂ ਨੇ ਤੋਤਾ ਦਿੱਤਾ ਸੀ ਨਾ ਕਹਿੰਦੇ ਸੀ ਇਹਨੂੰ ਆਦਤ ਪਈ ਹੈ ਸਵੇਰੇ ਸਵੇਰੇ ਰਾਮ ਰਾਮ ਕਹਿਣ ਦੀ। ਹੁਣ ਤੋਤੇ ਨੂੰ ਜਪਾਉਣ ਵਾਸਤੇ ਆਪ ਵੀ ਕਹਿੰਦੀ ਹੈ ਗੰਗਾ ਰਾਮ ਬੋਲ ਰਾਮ ਰਾਮ ਬੋਲ ਰਾਮ ਰਾਮ, ਤੇ ਅੱਗੋਂ ਤੋਤਾ ਬੋਲਦਾ ਰਾਮ ਰਾਮ। ਉਹ ਰਾਮ ਰਾਮ ਕਹਿਣ ਦੇ ਨਾਲ, ਹਾਲਾਂਕਿ ਤੋਤੇ ਨੂੰ ਜਪਾ ਰਹੀ ਹੈ, ਉਹਦਾ ਕੋਈ ਸਪਿਰਚੁਅਲਿਟੀ ਨਾਲ ਕੋਈ ਲਿੰਕ ਨਹੀਂ, ਅੰਦਰੋਂ ਕਰਕੇ ਸ਼ਰਧਾ ਕੋਈ ਨਹੀਂ ਰਾਮ ਰਾਮ ਦੇ ਲਈ ਪਰਮੇਸ਼ਰ ਦੇ ਲਈ ਨਹੀਂ, ਸਿਰਫ ਤੋਤੇ ਨੂੰ ਖਿਡਾਉਣ ਵਾਸਤੇ ਤੋਤੇ ਨੂੰ ਖਿਲਾਉਣ ਵਾਸਤੇ। ਪਰ ਪ੍ਰਭੂ ਦਾ ਨਾਮ ਐਸਾ ਮਿਰੈਕੁਲਸ ਹੈ, ਇਤਨੀ ਸ਼ਕਤੀ ਰੱਖਦਾ ਹੈ ਕਿ ਭਾਵੇਂ ਜਿੱਦਾਂ ਮਰਜ਼ੀ ਕਹਿ ਲਓ ਉਹਨੇ ਤੇ ਆਪਣਾ ਅਸਰ ਦਿਖਾਉਣਾ ਹੀ ਦੇਣਾ। ਪ੍ਰਭੂ ਦਾ ਨਾਮ ਐਸਾ, ਭਾਵੇਂ ਖੁਸ਼ ਹੋ ਕੇ ਜਪ ਲਓ, ਭਾਵੇਂ ਖਿੱਚ ਕੇ ਜਪ ਲਓ, ਭਾਵੇਂ ਔਖੇ ਹੋ ਕੇ ਜਪ ਲਓ, ਉਹਨੇ ਤੇ ਪੁੰਗਰਨਾ ਹੀ ਪੁੰਗਰਨਾ, ਉਹਨੇ ਤੇ ਖੁਸ਼ੀਆਂ ਦੇਣੀਆਂ ਦੇਣੀਆਂ, ਉਹਨੇ ਤੇ ਪਾਪ ਕੱਟਣੇ ਹੀ ਕੱਟਣੇ। ਭਗਤ ਤੁਲਸੀ ਦਾਸ ਜੀ ਦਾ ਇੱਕ ਦੋਹਰਾ ਹੈ ਕਿ ਤੁਲਸੀ ਸੁਮਿਰਨ ਰਾਮ ਕੋ ਰੀਝ ਕਰੋ ਜਾਂ ਖਿੱਚ, ਚਾਹੇ ਰੀਝ ਕੇ ਚਾਹੇ ਪਿਆਰ ਵਿੱਚ ਰਾਮ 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 ਜਪ ਲਓ, ਤੇ ਭਾਵੇਂ ਖਿੱਚ ਕੇ ਦੁਖੀ ਹੋ ਕੇ ਔਖੇ ਹੋ ਕੇ ਗੁੱਸੇ ਵਿੱਚ ਜਪ ਲਓ, ਉਹਦਾ ਬੈਨੀਫਿਟ ਤੇ ਹੋਣਾ ਹੀ ਹੋਣਾ। ਤੁਲਸੀ ਸੁਮਿਰਨ ਰਾਮ ਕੋ ਰੀਝ ਕਰੋ ਜਾਂ ਖੀਜ, ਜੈਸੇ ਬਿਰਥਾ ਜਾਤ ਨੇ ਬੋਇਆ ਖਾਦ ਮੈਂ ਬੀਜ, ਖਾਦ ਵਿੱਚ ਤੁਸੀਂ ਬੀਜ ਪਾ ਦਿੰਦੇ ਹੋ ਨਾ, ਭਾਵੇਂ ਪਿਆਰ ਦੇ ਨਾਲ ਟਿਕਾ ਦਿਓ ਭਾਵੇਂ ਗੁੱਸੇ ਨਾਲ ਸਿੱਟ ਦਿਓ, ਉਹਨੇ ਤੇ ਉਗਣਾ ਹੀ ਉਗਣਾ। ਇਸੇ ਤਰ੍ਹਾਂ ਰਾਮ ਨਾਮ ਦਾ ਜੋ ਬੀਜ ਹੈ ਉਹਨੇ ਖੁਸ਼ੀਆਂ ਦੇਣੀਆਂ ਦੇਣੀਆਂ ਨੇ, ਉਹਨੇ ਪਾਪ ਕੱਟਣੇ ਹੀ ਕੱਟਣੇ। ਮਹਾਰਾਜ ਇੱਥੇ ਕਹਿੰਦੇ ਨੇ ਦੁੱਖਾਂ ਨੂੰ ਦੂਰ ਕਰਨ ਵਾਲਾ ਪਰਮੇਸ਼ਵਰ ਦਾ ਨਾਮ ਹੈ। ਗਨਿਕਾ ਵੀ ਬਖਸ਼ੀ ਗਈ, ਗਨਿਕਾ ਦਾ ਵੀ ਪਾਰ ਉਤਾਰਾ ਹੋ ਗਿਆ, ਕਿਉਂਕਿ ਤੋਤੇ ਨੂੰ ਜਪਾਂਦੀ ਜਪਾਂਦੀ ਉਹਦੇ ਮਨ ਦੀ ਮੈਲ ਖਤਮ ਹੁੰਦੀ ਜਾਂਦੀ ਰਹੀ,
ਉਹਦੇ ਮਨ ਦੀ ਮੈਲ ਦੂਰ ਹੋ ਗਈ, ਮਨ ਪਵਿੱਤਰ ਹੋ ਗਿਆ, ਪ੍ਰਭੂ ਦੀ ਪ੍ਰਾਪਤੀ ਹੋ ਗਈ। ਇਹ ਦੋ ਐਕਸਟ੍ਰੀਮ ਐਗਜ਼ਾਮਪਲ ਦੇ ਕੇ ਮਹਾਰਾਜ ਸਮਝਾਉਂਦੇ ਨੇ। ਅਜਾ ਮਲ ਗਨਿਕਾ ਜੇ ਸਿਮਰਤ, ਜਿਹਨੂੰ ਸਿਮਰ ਕੇ, ਜਿਹਨੂੰ ਯਾਦ ਕਰਕੇ, ਜਿਹਦਾ ਸਿਮਰਨ ਕਰਕੇ ਮੁਕਤ ਭਏ, ਉਹ ਵੀ ਮੁਕਤ ਹੋ ਗਏ। ਜੀ ਜਾਨੋ, ਆਪਣੇ ਹਿਰਦੇ ਦੇ ਨਾਲ, ਆਪਣੇ ਮਨ ਦੇ ਨਾਲ ਵਿਚਾਰ ਤੇ ਕਰੋ, ਸਮਝੋ ਤੇ ਸਹੀ। ਜੇ ਦੁੱਖ ਦੂਰ ਕਰਨ ਵਾਲੀ ਕੋਈ ਸ਼ੈ ਹੈ, ਉਹ ਹੈ ਪ੍ਰਭੂ ਦਾ ਨਾਮ, ਹੋਰ ਕੋਈ ਨਹੀਂ। ਅੱਗੇ ਮਹਾਰਾਜ ਹੋਰ ਐਗਜ਼ਾਮਪਲ ਦਿੰਦੇ ਨੇ, ਗਜ ਰਾਜ ਦਾ ਐਗਜ਼ਾਮਪਲ ਦਿੰਦੇ ਨੇ। ਗਜ ਕੀ ਤਰਾਸ ਮਿੱਟੀ ਛਿੰਨ ਹੋਣਾ, ਜਬ ਹੀ ਰਾਮ ਬਖਾਨੋ। ਗਜ ਵੈਸੇ ਤੇ ਪੁਰਾਣਾ ਦੀ ਇਹ ਸਾਖੀ ਹੈ। ਇਹ ਕਿਹਾ ਜਾਂਦਾ ਸੀ ਕਿ ਪੁਰਾਣਾ ਸਾਧੂ ਸੀ ਕੋਈ, ਜਿਹਨੂੰ ਸ਼ਰਾਪ ਮਿਲ ਗਿਆ ਤੇ ਹਾਥੀ ਬਣਾ ਦਿੱਤਾ ਸ਼ਰਾਪ ਦੇ ਨਾਲ। ਪਰ ਉਸ ਪਾਸੇ ਨਹੀਂ ਅਸੀਂ ਜਾਣਾ, ਅਸੀਂ ਉਸ ਐਪੀਸੋਡ ਵੱਲ ਧਿਆਨ ਦੇਣਾ ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਬੜੀ ਵਾਰੀ ਡਿਸਕ੍ਰਾਈਬ ਕਰਦੇ ਨੇ ਆਪਣੀ ਬਾਣੀ ਦੇ ਵਿੱਚ। ਉਹ ਹਾਥੀ ਇੱਕ ਤਲਾਬ ਦੇ ਵਿੱਚ, ਇੱਕ ਦਰਿਆ ਦੇ ਵਿੱਚ ਨਹਾ ਰਿਹਾ ਸੀ ਤੇ ਪਾਣੀ ਦਾ ਕੋਈ ਵੱਡਾ ਜਾਨਵਰ, ਕਿਸੇ ਨੇ ਤੰਦੂਆ ਲਿਖਿਆ, ਕਿਸੇ ਨੇ ਸੰਸਾਰ ਲਿਖਿਆ, ਕਿਸੇ ਨੇ ਕੁਝ ਲਿਖਿਆ, ਯੂ ਕੈਨ ਇਮੈਜਿਨ ਕਿ ਪਾਣੀ ਦਾ ਕੋਈ ਵੱਡਾ ਜਾਨਵਰ, ਉਹਨੇ ਉਸ ਹਾਥੀ ਨੂੰ ਥੱਲਿਓਂ ਲੱਤਾਂ ਤੋਂ ਪਕੜ ਕੇ ਤੇ ਥੱਲੇ ਖਿੱਚਣਾ ਸ਼ੁਰੂ ਕਰ ਦਿੱਤਾ। ਤੇ ਇਸ ਹਾਥੀ ਨੂੰ, ਗਜਰਾਜ ਨੂੰ ਹੁਣ ਇਹ ਰਿਅਲਾਈਜ਼ ਹੋ ਗਿਆ ਕਿ ਮੈਂ ਬਚਣਾ ਕੋਈ ਨਹੀਂ, ਮੈਂ ਹੁਣ ਮਰ ਚੱਲਿਆ। ਤੇ ਉਸ ਦਰਿਆ ਦੇ ਉੱਪਰ ਕਮਲ ਫੁੱਲ ਉੱਗੇ ਹੋਏ ਸਨ। ਉਸਨੇ ਆਪਣੀ ਸੁੰਡ ਦੇ ਨਾਲ ਇੱਕ ਕਮਲ ਫੁੱਲ ਪਕੜਿਆ, ਆਕਾਸ਼ ਵੱਲ ਕਰਕੇ ਮਨ ਵਿੱਚ ਇਹ ਅਰਦਾਸ ਕੀਤੀ ਕਿ ਹੇ ਪ੍ਰਭੂ, ਮੈਂ ਤੇ ਹੁਣ ਮਰ ਚੱਲਿਆ, ਇਹ ਮੇਰੇ ਵੱਲੋਂ ਆਖਰੀ ਭੇਟਾ ਹੈ ਤੇਰੇ ਚਰਨਾਂ ਦੇ ਵਿੱਚ, ਇਹ ਕਮਲ ਫੁੱਲ ਮੈਂ ਅਰਪਣ ਕਰਦਾ। ਪ੍ਰਭੂ ਨੂੰ ਯਾਦ ਕਰਨ ਦੀ ਦੇਰ, ਪ੍ਰਭੂ ਪ੍ਰਗਟ ਹੋ ਗਏ ਤੇ ਉਸ ਜਾਨਵਰ ਨੂੰ ਮਾਰ ਕੇ ਉਸ ਹਾਥੀ ਦੀ ਜਾਨ ਬਚਾਈ। ਭਾਈ ਗੁਰਦਾਸ ਜੀ ਵੀ ਬਿਆਨ ਕਰਦੇ ਨੇ ਕਿ ਦੁਖਤ ਗਜਿੰਦ ਅਰਬਿੰਦ ਕਹਿ ਭੇਟ ਰੱਖੈ ਤਾਂ ਕਿ ਕਾਜੈ ਚੱਕਰਪਾਨ ਆਨ ਗ੍ਰਸੇ ਗ੍ਰਹਿ ਜੀ। ਚੱਕਰਪਾਨ ਵਿਸ਼ਨੂੰ ਦਾ ਅਵਤਾਰ ਮੰਨਿਆ ਜਾਂਦਾ, ਵਿਸ਼ਨੂੰ ਦਾ ਰੂਪ ਸੀ ਜਿਹੜਾ ਕਿ ਜਿਹਦੀ ਉਂਗਲ ਦੇ ਉੱਤੇ ਚੱਕਰ ਸੀ, ਤੇ ਉਸ ਚੱਕਰ ਦੇ ਨਾਲ ਉਸਨੇ ਉਸ ਜਾਨਵਰ ਨੂੰ ਮਾਰਿਆ। ਇਹ ਪੁਰਾਣਾ ਦੀ ਸਾਖੀ ਹੈ। ਤਾਂ ਭਾਈ ਗੁਰਦਾਸ ਜੀ ਵੀ ਜ਼ਿਕਰ ਕਰਦੇ ਨੇ ਕਿ ਦੁਖੀ ਦੁਖੀ ਹਿਰਦੇ ਦੇ ਨਾਲ ਜਦੋਂ ਗੱਜ ਨੇ ਉਸ ਪ੍ਰਭੂ ਦੇ ਚਰਨਾਂ 'ਚ ਅਰਬਿੰਦ ਅਰਬਿੰਦ ਕਹਿੰਦੇ ਨੇ ਕਮਲ ਫੁੱਲ ਨੂੰ, ਗਹਿ ਭੇਟ ਰੱਖੇ, ਉਹਨੇ ਉਹ ਕਮਲ ਦਾ ਫੁੱਲ ਦੁਖੀ ਹਿਰਦੇ ਦੇ ਨਾਲ ਜਦੋਂ ਪ੍ਰਭੂ ਦੇ ਚਰਨਾਂ 'ਚ ਭੇਟ ਕੀਤਾ ਤੇ ਉਸ ਵਕਤ ਪ੍ਰਭੂ ਪ੍ਰਗਟ ਹੋਏ ਤੇ ਉਸਦੇ ਜੋ ਪੱਕੜ ਸੀ, ਜੋ ਉਹਨੂੰ ਗ੍ਰਸਿਆ ਹੋਇਆ ਸੀ, ਉਸ ਜਾਨਵਰ ਨੇ ਉਸ ਤੋਂ ਬਚਾਇਆ। ਤੇ ਗੁਰੂ ਤੇਗ ਬਹਾਦਰ ਮਹਾਰਾਜ ਵੀ ਐਗਜ਼ਾਮਪਲ ਦਿੰਦੇ ਨੇ, ਗਜ ਕੀ ਤਰਾਸ ਮਿੱਟੀ ਛਿੰਨ ਹੂੰ ਮੈਂ। ਇੱਕ ਪਲ ਵਿੱਚ ਉਸ ਗਜ ਦਾ ਦੁੱਖ, ਉਸ ਗਜ ਦਾ ਕਲੇਸ਼ ਦਰਦ ਦੂਰ ਹੋ ਗਿਆ। ਜਬ ਹੀ ਰਾਮ ਬਖਾਨੋ, ਜਦੋਂ ਉਹਨੇ ਆਪਣੇ ਮਨ ਦੇ ਨਾਲ ਪ੍ਰਭੂ ਨੂੰ ਯਾਦ ਕੀਤਾ, ਜ਼ੁਬਾਨ ਤੋਂ ਪ੍ਰਭੂ ਦਾ ਨਾਮ ਲਿਆ। ਅਗਲਾ ਐਗਜ਼ਾਮਪਲ ਮਹਾਰਾਜ ਦਿੰਦੇ ਨੇ ਧਰੂ ਭਗਤ। ਨਾਰਦ ਕਹਿਤ ਸੁਨਤ ਧਰੂ ਬਾਰ। ਧਰੂ ਭਗਤ ਐਸਾ ਭਗਤ ਹੋਇਆ ਜਿਹਨੂੰ ਬਚਪਨ ਦੇ ਵਿੱਚ ਪਰਮੇਸ਼ਵਰ ਦੀ ਪ੍ਰਾਪਤੀ ਹੋਈ। ਇਹ ਬਚਪਨ ਤੋਂ ਲੱਗ ਗਿਆ ਭਗਤੀ ਦੇ ਵਿੱਚ। ਧਰੂ ਭਗਤ ਦਾ ਜ਼ਿਕਰ ਮਹਾਰਾਜ ਕਰਦੇ ਨੇ ਤੇ ਧਰੂ ਨੂੰ ਇਸ ਪਾਸੇ ਲਗਾਉਣ ਵਾਲਾ ਕੌਣ ਸੀ? ਨਾਰਦ ਮੁਨੀ। ਇਹ ਵੀ ਪੁਰਾਣਾ ਦੀ ਸਾਖੀ ਹੈ। ਨਾਰਦ ਮੁਨੀ ਨੂੰ ਬੜਾ ਕੋਮੀਕਲ ਕਰੈਕਟਰ ਦੱਸਿਆ ਜਾਂਦਾ ਹੈ ਕਿ ਬੜਾ ਝਗੜੇ ਪਾਉਣ ਵਾਲਾ, ਲੜਾਈ ਝਗੜੇ ਪਾਉਣ ਵਾਲਾ, ਪਰ ਨਹੀਂ, ਨਾਰਦ ਮੁਨੀ ਸਾਧੂ ਪੁਰਸ਼ ਸੀ, ਸੰਤ ਪੁਰਸ਼ ਸੀ, ਤੇ ਧਰੂ ਭਗਤ ਦਾ ਗੁਰੂ ਸੀ। ਧਰੂ ਨੂੰ ਬਚਪਨ ਦੇ ਵਿੱਚ ਪਰਮੇਸ਼ਰ ਦੇ ਨਾਲ ਜੋੜਨ ਵਾਲਾ ਨਾਰਦ ਮੁਨੀ ਸੀ। ਨਾਰਦ ਕਹਿਤ, ਨਾਰਦ ਬੋਲ ਰਿਹਾ ਹੈ ਤੇ ਸੁਨਤ ਧਰੂ ਬਾਲਕ। ਧਰੂ ਬਾਲਕ ਬਾਲ ਅਵਸਥਾ ਵਿੱਚ ਨਾਰਦ ਮੁਨੀ ਦੀ ਗੱਲ ਸੁਣਦਾ ਪਿਆ ਤੇ ਕੀ ਹੋ ਗਿਆ, ਕੀ ਅਸਰ ਹੋਇਆ ਉਹਦਾ? ਭਜਨ ਮਾਹੇ ਲਪਟਾਨੋ, ਉਹ ਵੀ ਭਜਨ ਵਿੱਚ, ਉਹਦੀ ਭਗਤੀ ਵਿੱਚ ਜੁੜ ਗਿਆ। ਨਾਰਦ ਨੇ ਧਰੂ ਭਗਤ ਨੂੰ ਭਗਤ ਬਣਾਇਆ। ਇਹ ਜਿਹੜੀਆਂ ਸਾਖੀਆਂ ਬਣੀਆਂ ਨੇ ਜੀ, ਚਲੋ ਮੁਸੀਬਤ ਦੀ ਜੜ, ਝਗੜੇ ਦੀ ਜੜ ਮੰਨਿਆ ਜਾਂਦਾ ਹੈ, ਇਸ ਪਾਸੇ ਨਹੀਂ। ਗੁਰੂ ਮਹਾਰਾਜ ਜੋ ਸਾਨੂੰ ਨਾਰਦ ਬਾਰੇ ਦੱਸਦੇ ਨੇ, ਉਹ ਦੱਸਦੇ ਨੇ ਵੀ ਉਹਦੀ ਪ੍ਰੇਰਣਾ ਦੇ ਨਾਲ, ਉਹਦੀ ਇੰਸਪੀਰੇਸ਼ਨ ਦੇ ਨਾਲ ਧਰੂ ਜੋ ਕਿ ਬੱਚਾ ਸੀ ਉਹਨੂੰ ਭਗਤੀ ਵੱਲ ਜੋੜਿਆ।
ਤੇ ਕੀ ਹੋਇਆ? ਅਚਲ ਅਮਰ ਨਿਰਭੈ ਪਦ ਪਾਇਓ। ਧਰੂ ਭਗਤ ਨੇ ਭਗਤੀ ਕੀਤੀ, ਬਚਪਨ ਤੋਂ ਹੀ ਭਗਤੀ ਸ਼ੁਰੂ ਕੀਤੀ ਤੇ ਐਸੀ ਅਵਸਥਾ ਤੇ ਪਹੁੰਚ ਗਿਆ, ਅਚਲ ਅਮਰ ਨਿਰਭੈ ਪਦ ਪਾਇਓ, ਅਚਲ ਅਵਸਥਾ ਵਿੱਚ ਪਹੁੰਚ ਗਿਆ, ਟਿਕ ਗਿਆ, ਟਿਕਾ ਪ੍ਰਾਪਤ ਹੋ ਗਿਆ। ਅਮਰ ਜੋ ਕਿ ਮਰਨ ਤੋਂ ਪਰੇ ਵਾਲੀ ਅਵਸਥਾ ਹੈ ਉਹ ਪ੍ਰਾਪਤ ਹੋ ਗਈ। ਨਿਰਭੈ ਜਿੱਥੇ ਡਰ ਕੋਈ ਨਹੀਂ ਉਹ ਅਵਸਥਾ ਪ੍ਰਾਪਤ ਹੋ ਗਈ। ਜਗਤ ਜਾਏ ਹੈਰਾਨੋ, ਦੁਨੀਆ ਹੈਰਾਨ ਹੋ ਗਈ ਕਿ ਬੱਚੇ ਨੇ ਇਸ ਉਮਰ ਵਿੱਚ ਕੀ ਕੁਝ ਪ੍ਰਾਪਤ ਕਰ ਲਿਆ, ਇਹ ਕਿਵੇਂ ਪ੍ਰਾਪਤ ਕੀਤਾ? ਪ੍ਰਭੂ ਦਾ ਨਾਮ ਜਪ ਕੇ, ਪ੍ਰਭੂ ਦੀ ਭਗਤੀ ਕਰਕੇ ਹੀ ਪ੍ਰਾਪਤ ਹੋਇਆ ਉਹ ਅਟਲ, ਅਚਲ ਤੇ ਨਿਰਭੈ ਪਦ। ਤੇ ਅਖੀਰ ਵਿੱਚ ਮਹਾਰਾਜ ਫਰਮਾਉਂਦੇ ਨੇ, ਨਾਨਕ ਕਹਿਤ ਭਗਤ ਭਗਤ ਰੱਛਕ ਹਰ। ਭਗਤਾਂ ਦੀ ਰੱਛਿਆ ਕਰਨ ਵਾਲਾ, ਭਗਤਾਂ ਦੀ ਰੱਖਿਆ ਕਰਨ ਵਾਲਾ ਉਹ ਹਰੀ ਪਰਮੇਸ਼ਰ ਹੈ। ਨਿਕਟ ਤਾਹੇ ਤੁਮ ਮਾਨੋ, ਉਹਨੂੰ ਨੇੜੇ ਸਮਝੋ, ਉਹਨੂੰ ਦੂਰ ਨਾ ਸਮਝੋ, ਉਹ ਤੁਹਾਡੇ ਨੇੜੇ ਹੈ, ਅੰਗ ਸੰਗ ਹੈ ਪਰਮਾਤਮਾ। ਕਹਿ ਰਵਿਦਾਸ ਹੱਥ ਪੈ ਨੇੜੇ, ਇਹ ਮੇਰਾ ਹੱਥ ਹਾਲੇ ਦੂਰ ਹੈ, ਮੇਰੇ ਹੱਥ ਨਾਲੋਂ ਵੀ ਮੇਰੇ ਨੇੜੇ ਹੈ। ਐਸਾ ਪਰਮੇਸ਼ਰ ਨਿਕਟਵਰਤੀ ਹੈ, ਨੇੜੇ ਵਸਣ ਵਾਲਾ। ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਵੀ ਫਰਮਾਉਂਦੇ ਨੇ ਕਿ ਪੇਖਤ ਸੁਨਤ ਸਦਾ ਹੈ ਸੰਗੇ, ਉਹ ਹਰ ਵੇਲੇ ਦੇਖ ਰਿਹਾ ਸਾਨੂੰ। ਹੀ ਇਜ਼ ਆਲਵੇਜ਼ ਲੁਕਿੰਗ ਐਟ ਅਸ, ਸੁਨਤ ਹੀ ਇਜ਼ ਆਲਵੇਜ਼ ਲਿਸਨਿੰਗ ਟੂ ਅਸ, ਸਦਾ ਹੈ ਸੰਗੇ, ਹੀ ਇਜ਼ ਆਲਵੇਜ਼ ਪ੍ਰੈਜੈਂਟ ਵਿਦ ਅਸ। ਮੈਂ ਮੂਰਖ ਜਾਣਿਆ ਦੂਰੀ ਰੇ, ਮੈਂ ਐਸਾ ਮੂਰਖ ਹਾਂ ਕਿ ਮੈਂ ਦੂਰ ਦੂਰ ਲੱਭਦਾ ਪਿਆ, ਉਹ ਤੇ ਮੇਰੇ ਨਾਲ ਹੈ, ਮੇਰੇ ਕੋਲ ਹੈ, ਮੇਰੇ ਅੰਗ ਸੰਗ ਹੈ। ਮਹਾਰਾਜ ਕਹਿੰਦੇ ਨੇ ਨਿਕਟ ਤਾਹੇ ਤੁਮ ਮਾਨੋ, ਉਹਨੂੰ ਨੇੜੇ ਮੰਨੋ, ਉਹਨੂੰ ਦੂਰ ਨਾ ਜਾਣੋ, ਨੇੜੇ ਹੈ ਤੁਹਾਡੇ, ਬਹੁਤ ਨੇੜੇ। ਐਸਾ ਭਗਤਾਂ ਦੀ ਪੈਜ ਰੱਖਣ ਵਾਲਾ ਪਰਮੇਸ਼ਰ, ਭਗਤ ਵਛਲ, ਭਗਤ ਰੱਛਕ, ਭਗਤਾਂ ਦੀ ਰੱਖਿਆ ਕਰਨ ਵਾਲਾ ਉਹ ਪਰਮੇਸ਼ਰ ਸਾਡੇ ਨਾਲ ਹੈ। ਡਰਨ ਦੀ ਲੋੜ ਨਹੀਂ, ਜੇ ਭਗਤੀ ਕਰਦੇ ਹੋ ਤੇ ਫਿਰ ਡਰ ਨਹੀਂ ਹੋਣਾ ਚਾਹੀਦਾ, ਡਰ ਕੇ ਕਿਵੇਂ ਭਗਤੀ ਕੀਤੀ ਜਾ ਸਕਦੀ। ਸਿੰਘ ਸ਼ਰਣ ਕਤ ਜਾਈਏ ਜਾਂ ਜੰਮਕ ਗ੍ਰਾਸੇ, ਭਗਤ ਸਤਨਾ ਜੀ ਵੀ ਕਹਿੰਦੇ ਨੇ ਵੀ ਜੇ ਸ਼ੇਰ ਦੀ ਸ਼ੇਰ ਦੇ ਨਾਲ ਦੋਸਤੀ ਹੋ ਗਈ ਤੇ ਗਿੱਦੜ ਤੋਂ ਡਰ ਲੱਗੀ ਜਾਵੇ ਤੇ ਫਿਰ ਫਾਇਦਾ ਕੀ ਹੋਇਆ ਸ਼ੇਰ ਦੀ ਦੋਸਤੀ ਦੇ ਨਾਲ? ਜੇ ਸ਼ੇਰ ਦੀ ਸ਼ਰਣ ਵਿੱਚ ਆ ਗਏ ਹਾਂ ਤੇ ਗਿੱਦੜ ਕੋਲੋਂ ਡਰ ਲੱਗੀ ਜਾਂਦਾ ਤੇ ਫਿਰ ਕੀ ਫਾਇਦਾ ਹੋਇਆ? ਨਹੀਂ, ਕਿਸੇ ਤੋਂ ਡਰਨ ਦੀ ਲੋੜ ਨਹੀਂ ਜਦ ਪਰਮੇਸ਼ਰ ਸਾਡਾ ਸਾਥੀ ਹੈ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਛਦਾ, ਜਿਸਦਾ ਸਾਹਿਬ ਡਾਢਾ ਹੋਏ ਤਿਸਨੂੰ ਮਾਰ ਨਾ ਸਕੇ ਕੋਈ। ਜਿਹਦਾ ਉਹ ਮਾਲਕ ਆਪਣਾ ਹੋ ਜਾਂਦਾ ਹੈ, ਜਿਹੜੇ ਉਹਦੇ ਸਕੇ ਹੋ ਜਾਂਦੇ ਨੇ, ਉਹਦੇ ਬਣ ਜਾਂਦੇ ਨੇ, ਉਹਦੀ ਭਗਤੀ ਜੁੜ ਜਾਂਦੇ ਨੇ, ਉਹ ਫਿਰ ਰੱਖਿਆ ਕਰਦਾ ਹੈ, ਉਹ ਫਿਰ ਪੈਜ ਰੱਖਦਾ ਹੈ। ਐਸਾ ਪਰਮੇਸ਼ੁਰ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਅੱਜ ਸ਼ਹਾਦਤ ਵਾਲਾ ਦਿਹਾੜਾ ਹੈ। ਇੱਕ ਅਲੌਕਿਕ ਹੀ ਇਹ ਸਾਕਾ ਸਤਿਗੁਰੂ ਨੇ ਵਰਤਾਇਆ, ਕਿਉਂਕਿ ਸਾਡੀ ਸਿੱਖੀ ਦਾ ਸਿਧਾਂਤ ਇਹ ਕਹਿੰਦਾ ਹੈ ਕਿ ਸਾਡੇ 10 ਗੁਰੂ ਨਹੀਂ ਹਨ, ਸਾਡਾ ਇੱਕੋ ਹੀ ਗੁਰੂ ਹੈ, ਇੱਕੋ ਹੀ ਜੋਤ ਹੈ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਉਹੀ ਪਰਮਾਤਮਾ ਦੀ ਜੋਤ ਸੀ ਜਿਹਨੂੰ ਗੁਰੂ ਨਾਨਕ ਕਿਹਾ ਗਿਆ। ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ, ਉਹੀ ਜੋਤ ਜਿਹੜੀ ਗੁਰੂ ਅੰਗਦ ਦੇ ਮਹਾਰਾਜ ਵਿੱਚ ਆਈ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅੰਗਦ ਦੇਵ ਮਹਾਰਾਜ ਨੇ ਕਿਰਪਾ ਕਰਕੇ ਉਹ ਜੋਤ ਟਿਕਾ ਦਿੱਤੀ ਗੁਰੂ ਅਮਰਦਾਸ ਮਹਾਰਾਜ ਵਿੱਚ, ਤੇ ਅਮਰਦਾਸ ਅੰਮ੍ਰਿਤ ਛਤਰ ਗੁਰੂ ਰਾਮੇ ਦੀਓ, ਤੇ ਗੁਰੂ ਅਮਰਦਾਸ ਮਹਾਰਾਜ ਨੇ ਉਹੀ ਅੰਮ੍ਰਿਤ ਛਤਰ ਜਿਹੜਾ ਉਹ ਜੋਤ ਗੁਰੂ ਰਾਮਦਾਸ ਮਹਾਰਾਜ ਵਿੱਚ ਟਿਕਾਈ। ਜੋਤ ਉਹਾ ਜੁਗਤ ਸਾਏ ਸ਼ਹਿ ਕਾਇਆ ਫੇਰ ਪਲਟੀ ਹੈ, ਸਿਰਫ ਕਾਇਆ ਦੀ ਪਲਟੀ ਹੋਈ ਹੈ, ਜੋਤ ਵੀ ਉਹ ਹੋਈ ਹੈ, ਜੁਗਤੀ ਵੀ ਉਹ ਹੋਈ ਹੈ, ਬਰਕਤਾਂ ਵੀ ਉਹ ਹੋਈ ਨੇ, ਬਖਸ਼ਿਸ਼ਾਂ ਵੀ ਉਹ ਹੋਈ ਨੇ, ਮਿਹਰਬਾਨੀਆਂ ਵੀ ਉਹ ਹੋਈ, ਮਿਹਰਾਮਤਾਂ ਵੀ ਉਹ ਹੋਈ ਨੇ, ਕੋਈ ਫਰਕ ਨਹੀਂ। ਤੇ ਉਹ ਜੋਤ ਜਿਹੜੀ ਇਸ ਵਕਤ ਟਿਕੀ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ, ਜਿਨ੍ਹਾਂ ਦੇ ਚਰਨਾਂ 'ਚ ਅਸੀਂ ਬੈਠੇ ਹਾਂ। ਇਹ ਸਿਧਾਂਤ ਹੈ ਸਾਡਾ, ਇਹ ਸਾਡੀ ਸਾਡਾ ਸਿੱਖੀ ਦਾ ਬੇਸਿਕ ਕਨਸੈਪਟ ਹੈ ਕਿ ਇੱਕੋ ਹੀ ਪਰਮੇਸ਼ੁਰ ਦੀ ਜੋਤ ਹੈ ਜੋ 10 ਸਰੀਰਾਂ ਦੇ ਵਿੱਚੋਂ ਹੋ ਕੇ, ਸ਼ਬਦ ਰੂਪ ਗੁਰਬਾਣੀ ਰੂਪ ਹੋ ਕੇ ਇਸ ਵਕਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਿਰਾਜਮਾਨ ਹੈ। ਸੋ ਇੱਥੇ ਉਸੇ ਹੀ ਜੋਤ ਨੇ ਪਹਿਲੇ ਸਰੀਰ ਵਿੱਚ ਜਦੋਂ ਜਨੇਊ ਪਾਉਣਾ ਸੀ ਤੇ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ,
क्या मैनू लोड़ दी? कहिंदे जी पाणा पैंदा है, खत्री पांदे ने जिहड़े उच्चे सुच्चे परिवार हुंदे ने उहनां नूं पाउणा पैंदा है जिहड़े। महाराज कहिंदे नहीं, मैं नहीं पाणा, ते जे पाउणा ही है ते इहो जिहा जनेऊ पाओ, दया कृपा संतोख सूत जत गंढी सतवट, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਕਹਤ, ਜੇ ਹੈ ਤੇਰੇ ਕੋਲ ਤੇ ਮੈਨੂੰ ਦੇ ਦੇ ਫਟਾਫਟ। ਦਇਆ ਕਪਾ ਕਾਟਨ ਨਹੀਂ ਚਾਹੀਦਾ, ਦਇਆ ਦਾ ਬਣਿਆ ਹੋਵੇ, ਕਾਟਨ ਦੀ ਜਗ੍ਹਾ ਦਇਆ ਹੋਵੇ, ਮਰਸੀ ਹੋਵੇ। ਸੰਤੋਖ ਸੂਤ ਕੰਟੈਂਟਮੈਂਟ ਦਾ ਇਹ ਧਾਗਾ ਬਣਿਆ ਹੋਵੇ। ਜਤ ਗੰਢੀ ਸਤ ਵਟ, ਜਤ ਸਤ ਦੇ ਨਾਲ ਇਹਨੂੰ ਤੁਸੀਂ ਵੱਟਿਆ ਹੋਵੇ, ਇਹਨੂੰ ਗੰਢਿਆ ਹੋਵੇ, ਐਸਾ ਜੀ ਦਾ ਐਸਾ ਜਨੇਊ ਜੇ ਤੇਰੇ ਕੋਲ ਹੈ ਪੰਡਿਤ ਜੀ ਤੇ ਮੈਨੂੰ ਦੇ ਦਿਓ। ਹਈ ਤਾਂ ਪਾਂਡੇ ਕਰ, ਨਾ ਇਹ ਟੁੱਟੇ ਨਾ ਮਰ ਲੱਗੇ, ਨਾ ਇਹ ਜਲੇ ਨਾ ਜਾਏ। ਇਹ ਜਿਹੜਾ ਜਨੇਊ ਮੈਂ ਤੈਨੂੰ ਕਹਿ ਰਿਹਾ, ਦਇਆ ਦਾ ਬਣਿਆ ਹੋਇਆ, ਸੰਤੁਸ਼ਟੀ ਦਾ ਬਣਿਆ ਹੋਇਆ ਇਹ ਜਨੇਊ ਹੈ। ਇਹ ਕਦੇ ਨਹੀਂ ਟੁੱਟਦਾ, ਇਹ ਕਦੇ ਨਹੀਂ ਸੜਦਾ, ਇਹ ਕਦੇ ਨਹੀਂ ਮੈਲਾ ਹੁੰਦਾ। ਇਹ ਕਹਿ ਕੇ ਸਤਿਗੁਰੂ ਨੇ ਉਹ ਜਿਹੜਾ ਧਾਗਾ ਰਿਵਾਇਤ ਸੀ ਪਾਉਣ ਦੀ, ਜਨੇਊ ਪਾਉਣ ਦੀ, ਉਸ ਤੋਂ ਇਨਕਾਰ ਕਰ ਦਿੱਤਾ ਸੀ। ਲੇਕਿਨ ਜਦੋਂ ਨੌਵੇਂ ਸਰੀਰ ਵਿੱਚ ਉਹੀ ਜੋਤ ਆਈ ਹੈ, ਤੇ ਉਸ ਜੋਤ ਨੇ ਜਨੇਊ ਦੀ ਰੱਖਿਆ ਦੇ ਵਾਸਤੇ ਆਪਣੀ ਜਾਨ ਤੱਕ ਦੇ ਦਿੱਤੀ, ਆਪਣਾ ਸੀਸ ਤੱਕ ਕਟਾ ਦਿੱਤਾ। ਇੱਥੇ ਇਹ ਭਾਵੇਂ ਸੈਲਫ ਕੰਟਰਡਿਕਟਰੀ ਲੱਗਦੀ ਹੈ ਗੱਲ, ਵੀ ਜਨੇਊ ਨਹੀਂ ਪਾਇਆ ਤੇ ਹੁਣ ਤੁਸੀਂ ਜਨੇਊ ਦੇ ਵਾਸਤੇ ਸ਼ਹਾਦਤ ਦੇ ਦਿੱਤੀ, ਪਰ ਨਹੀਂ, ਸ਼ਹਾਦਤ ਜਨੇਊ ਦੇ ਵਾਸਤੇ ਨਹੀਂ ਦਿੱਤੀ ਮਹਾਰਾਜ ਨੇ, ਸ਼ਹਾਦਤ ਜ਼ੁਲਮ ਦੇ ਖਿਲਾਫ। ਜਦੋਂ ਕਿਸੇ ਤੇ ਕੋਈ ਤਸ਼ੱਦਦ ਹੁੰਦਾ ਹੈ, ਕਿਸੇ ਤੇ ਕ੍ਰੂਐਲਿਟੀ ਹੁੰਦੀ ਹੈ, ਕਿਸੇ ਨੂੰ ਐਟਰੋਸਿਟੀਜ਼ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਸੇ ਨੂੰ ਦੁਖੀ ਕੀਤਾ ਜਾਂਦਾ ਹੈ ਨਾਜਾਇਜ਼, ਉਸ ਰਜੀਮ ਦੇ ਖਿਲਾਫ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਹ ਮੂਵਮੈਂਟ ਸ਼ੁਰੂ ਕੀਤੀ, ਜਿਹਦੇ 'ਚ ਕਿ ਮਹਾਰਾਜ ਨੇ ਇਹ ਕਿਹਾ ਕਿ ਜਾਂ ਤੇ ਮੈਨੂੰ ਬਣਾ ਲਓ, ਕਨਵਰਟ ਕਰ ਲਓ, ਤੇ ਜੇ ਮੈਨੂੰ ਨਹੀਂ ਕਰ ਸਕਦੇ, ਤੇ ਇਹ ਵੀ ਕਹਿਤਾ ਜੇ ਮੈਨੂੰ ਕਰ ਲਓਗੇ ਤੇ ਜਿੰਨੇ ਕਸ਼ਮੀਰੀ ਪੰਡਿਤ ਨੇ ਇਹ ਸਾਰੇ ਆਪਣੇ ਆਪ ਹੀ ਹੋ ਜਾਣਗੇ, ਤੁਹਾਨੂੰ ਕੋਈ ਹੋਰ ਮੁਸ਼ਕਤ ਕਰਨ ਦੀ ਲੋੜ ਨਹੀਂ ਪਈ। ਤੋ ਮਹਾਰਾਜ ਨੇ ਸੀਸ ਦਿੱਤਾ, ਪਰ ਉਹ ਜਿਹੜਾ ਸਿਧਾਂਤ ਸੀ ਉਹ ਨਹੀਂ ਜਾਣ ਦਿੱਤਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਸੀਸ ਤੇ ਦੇ ਦਿੱਤਾ, ਸੀਸ ਕਟਾ ਦਿੱਤਾ, ਪਰ ਉਹ ਜਿਹੜਾ ਸਿਧਾਂਤ ਸੀ ਉਹ ਨਹੀਂ ਜਾਣ ਦਿੱਤਾ, ਸਿਰੜ ਨਹੀਂ ਦਿੱਤਾ। ਆਓ ਅਗਲਾ ਸ਼ਬਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਵਿੱਚੋਂ ਆਪਾਂ ਪੜ੍ਹਦੇ ਹਾਂ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਸੀਸ ਦੀਆ ਪਰ ਸਿਰ ਨਾ ਦੀਆ, ਸੀਸ ਦੀਆ ਪਰ ਸਿਰ ਨਾ ਦੀਆ, ਸੀਸ ਦੀਆ ਪਰ ਸਿਰ ਨਾ ਦੀਆ, ਸੀਸ ਦੀਆ ਪਰ ਸਿਰ ਨਾ ਦੀਆ। ਸੀਸ ਦੀਆ ਪਰ ਸਿਰ ਨਾ ਦੀਆ, ਸੀਸ ਦੀਆ ਪਰ ਸਿਰ ਨਾ ਦੀਆ। ਧਰਮ ਹੇਤ ਸਾਕਾ ਜਿਨ ਕੀਆ, ਸੀਸ
धर्म हित साकार ने किया, शीश दिया पर सिर न दिया, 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 शीश दिया पर सिर न दिया। दिल के जंजो राखा प्रभ ताका, दिल के जंजो राखा प्रभ ताका, कीनो बड़ो कलो साधन हित इति जन करी, साधन हित इति जन करी, शीश दिया पर सीना शीश दिया पर सीना उतरी, शीश दिया पर सिर न दिया, शीश दिया पर सिर न दिया, शीश दिया पर सिर पर सिर न दिया। नाटक केतक किए कुकाजा, नाटक केतक किए कुकाजा, प्रभ लोगन के आवत लाजा, प्रभ लोगन के आवत लाजा, शीश दिया पर सिर न दिया, शीश दिया पर सिर न पर सिर न दिया, शीश दिया पर सिर न दिया। ठीकर पोर दलीस सिर प्रभ पुर किया प्यान, तेग बहादुर सीकरिया, तेग बहादुर सीकरिया, करी ना किन हुआन, करी ना किन हुआन, शीश दिया पर सिर न दिया, शीश दिया पर सिर न दिया, शीश दिया पर सिर न दिया, शीश दिया।
चलत तेग बहादुर के चलत पयो जगत कौ सो है सब जग भयो है सब जग भयो जय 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 सुर लोक जय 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 सुर लोक शीस दिया पर सिर न दिया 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 धर्म हित साकार न किया धर्म हित साकार न किया शीस दिया पर सिर न दिया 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 ऐसा कर विखाया है गुरु तेग बहादुर महाराज ने जो के जिदी मिसाल हो आप ही हैं कोई मिसाल भी नहीं ऐसे सतगुरु तेग बहादुर सच्चे पातशाह जी का शहादत वाला दिहाड़ा आज दा दिन है जो सारा ही पंथ समुचा जगत मना रहे है साढ़े तो पहला सत्कार योग डॉक्टर अमरजीत सिंह जी ने कुछ बचन संगत नाल सांझे कीते सन अमोलक बचन सन असी जो अज अपना स्टेटस इंजॉय करते हैं ना अज असी चौंक ते खड़े होके माइक पकड़ के कह सकते हैं कि एवरीवन इज इक्वल We have fundamental rights which we enjoy in this country. And that's what we call a free country. वो साढ़े जड़े मूल हक ने उना चो एक right to equality है जिदी नी पत्थर गुरु नानक देव महाराज ने रखी There's no discrimination on the basis of color, creed or gender. ਇਹਦੀ ਨੀਂਹ ਪੱਥਰ ਗੁਰੂ ਨਾਨਕ ਦੇਵ ਮਹਾਰਾਜ ਨੇ ਰੱਖੀ ਹੈ ਨਹੀਂ ਤੇ ਔਰਤ ਜਾਤੀ ਨੂੰ ਕਦੇ ਵੀ ਬਰਾਬਰਤਾ ਦਾ ਹੱਕ ਨਹੀਂ ਸੀ ਮਿਲ ਸਕਿਆ ਜੇ ਪਹਿਲੀ ਵਾਰ ਇਸ ਸਬ ਕੰਟੀਨੈਂਟ ਵਿੱਚ ਕਿਸੇ ਨੇ ਇਸਤਰੀ ਜਾਤੀ ਨੂੰ ਬਰਾਬਰਤਾ ਦਾ ਹੱਕ ਦਿੱਤਾ ਹੈ ਉਹ ਗੁਰੂ ਨਾਨਕ ਦੇਵ ਮਹਾਰਾਜ ਨੇ ਦਿੱਤਾ ਹੈ ਸਤੀ ਦੀ ਪ੍ਰਥਾ ਦੇ ਖਿਲਾਫ ਸਤਿਗੁਰੂ ਨੇ ਆਵਾਜ਼ ਉਠਾਈ ਵਿਧਵਾ ਦਾ ਦੁਬਾਰਾ ਵਿਆਹ ਹੋ ਸਕੇ ਇਹ ਰੀਤੀ ਗੁਰੂ ਨਾਨਕ ਦੇਵ ਮਹਾਰਾਜ ਨੇ ਇਹ ਇੰਟਰੋਡਿਊਸ ਕੀਤੀ ਹੈ ਇਸਤਰੀ ਤੇ ਪੁਰਸ਼ ਵਿੱਚ ਕੋਈ ਫਰਕ ਨਹੀਂ ਬਰਾਬਰਤਾ ਦਾ ਹੱਕ ਹੈ ਸੋ ਕਿਉਂ ਮੰਦਾ ਆਖੀਐ ਜਿਤ ਜੰਮੇ ਰਾਜਾਨ ਤੇ ਇੱਕ ਸਾਡੇ ਫੰਡਾਮੈਂਟਲ ਰਾਈਟ ਵਿੱਚ ਇੱਕ ਰਾਈਟ ਵੀ ਹੈ ਰਾਈਟ ਟੂ ਰਿਲੀਜਨ ਵੀ ਕੈਨ ਚੂਜ਼ ਅਵਰ ਰਿਲੀਜਨ ਐਂਡ ਵੀ ਹੈਵ ਫਰੀਡਮ ਟੂ ਡੂ ਦੈਟ ਐਂਡ ਇਸ ਰਾਈਟ ਦੀ ਜਿਹੜੀ ਨੀਂਹ ਪੱਥਰ ਹੈ ਗੁਰੂ ਤੇਗ ਬਹਾਦਰ ਮਹਾਰਾਜ ਨੇ ਰੱਖੀ ਜਿਨ੍ਹਾਂ ਦਾ ਸ਼ਹਾਦਤ ਵਾਲਾ ਦਿਹਾੜਾ ਅਸੀਂ ਅੱਜ ਮਨਾ ਰਹੇ ਹਾਂ ਪਿੱਛੇ ਜੇ ਆਪਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ 550 ਸਾਲਾ ਪ੍ਰਕਾਸ਼ ਪੁਰਬ ਮਨਾਇਆ ਉਦੋਂ ਬੜੀ ਵਾਰੀ ਜ਼ਿਕਰ ਕੀਤਾ ਤੇ ਸੋਚਣ ਦਾ ਵੀ ਮੌਕਾ ਮਿਲਿਆ ਵੀ ਜੇ ਗੁਰੂ ਨਾਨਕ ਦੇਵ ਮਹਾਰਾਜ ਤੇ ਗੁਰੂ ਨਾਨਕ ਦੇਵ ਮਹਾਰਾਜ ਦੀ ਸੋਚ ਨੂੰ ਸਮਝਣਾ ਹੋਵੇ ਜਾਂ ਮਹਾਰਾਜ ਕਿਹੋ ਜਿਹੀ ਸੁਸਾਇਟੀ ਕ੍ਰੀਏਟ ਕਰਨਾ ਚਾਹੁੰਦੇ ਸਨ ਤੇ ਉਹ ਸਮਝਣਾ ਹੋਵੇ ਤੇ ਕੀ ਪੜ੍ਹਨਾ ਚਾਹੀਦਾ ਕਿਹੜੀ ਕਿਤਾਬ ਪੜ੍ਹਨੀ ਚਾਹੀਦੀ ਹੈ
ਉਹ ਕਿਤਾਬ ਸਿੱਖ ਲਾਇਬ੍ਰੇਰੀ 'ਚ ਲੱਭਣ ਦੀ ਲੋੜ ਨਹੀਂ। ਹਿੰਦੁਸਤਾਨ ਦਾ ਕੰਸਟੀਟਿਊਸ਼ਨ ਪੜ੍ਹ ਲਓ, ਗੁਰੂ ਨਾਨਕ ਦੀ ਸੋਚ, ਗੁਰੂ ਨਾਨਕ ਕਿਹੋ ਜਿਹਾ ਸਮਾਜ ਪੈਦਾ ਕਰਨਾ ਚਾਹੁੰਦਾ ਸੀ ਉਹਦੇ 'ਚ ਸਭ ਕੁਝ ਲਿਖਿਆ ਹੋਇਆ, ਸਭ ਬਰਾਬਰਤਾ ਦਾ ਹੱਕ ਹੈ। ਇਹ ਅੱਜ ਅਸੀਂ ਬੜਾ ਬੋਲਡਲੀ ਕਹਿ ਸਕਦੇ ਹਾਂ, ਪਰ ਅੱਜ ਤੋਂ 550 ਸਾਲ ਪਹਿਲੇ ਕਹਿਣਾ ਵੀ ਖਤਰਨਾਕ ਸੀ, ਕਿਉਂਕਿ ਜਾਨ ਤੋਂ ਹੱਥ ਧੋ ਪੈ ਸਕਦਾ ਸੀ ਬੰਦਾ ਜੇ ਕਹਿ ਵੀ ਦਿੰਦਾ ਸੀ ਕਿ ਜੀ ਕੋਈ ਕੌਣ ਬ੍ਰਾਹਮਣ ਹੈ, ਕੌਣ ਸ਼ੂਦਰ ਹੈ, ਸਭ ਇੱਕੋ ਹੀ ਹੈ, ਨਹੀਂ ਸੀ ਕਿਹਾ ਜਾ ਸਕਦਾ। ਇਸਤਰੀ ਨੂੰ ਬਰਾਬਰਤਾ ਦਾ ਹੱਕ ਦੇਣਾ ਚਾਹੀਦਾ, ਕੋਈ ਨਹੀਂ ਸੀ ਕਹਿ ਸਕਦਾ। ਇਹ ਆਵਾਜ਼ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ, ਇਹ ਵੀ ਉਹਨਾਂ ਦੇ ਬੀਜੇ ਹੋਏ ਨੇ ਜੋ ਅੱਜ ਅਸੀਂ ਇੰਜੋਏ ਕਰ ਰਹੇ ਹਾਂ। ਅੱਜ ਇਹ ਫਰੀਡਮ, ਅੱਜ ਇਹ ਹੱਕ ਹਕੂਕ ਜੋ ਸਾਨੂੰ ਸਾਡੇ ਆਜ਼ਾਦ ਹਿੰਦੁਸਤਾਨ ਦੇ ਵਿੱਚ ਮਿਲਦੇ ਪਏ ਨੇ, ਇਹਨਾਂ ਦੇ ਪਿੱਛੇ ਕਈ ਸ਼ਹੀਦਾਂ ਦੇ, ਕਈ ਬੇਅੰਤ ਸ਼ਹੀਦਾਂ ਦੇ ਖੂਨ ਡੁੱਲੇ ਹੋਏ ਨੇ। ਇਹਦੇ 'ਚ ਬੇਅੰਤ ਕੁਰਬਾਨੀਆਂ ਸ਼ਾਮਿਲ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਕੁਰਬਾਨ ਕੀਤਾ ਤਾਂ ਜਾ ਕੇ ਅੱਜ ਇਹ ਸਾਨੂੰ ਆਜ਼ਾਦੀ ਮਿਲੀ ਹੈ। ਅਤੇ ਉਹਦੇ 'ਚੋਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਜੋ ਰੋਲ ਹੈ ਉਸਨੂੰ ਬਿਲਕੁਲ ਸਭ ਤੋਂ ਉੱਪਰ ਰੱਖਿਆ ਜਾਣਾ ਚਾਹੀਦਾ, ਕਿਉਂਕਿ ਉਸ ਵਕਤ ਦੇਖੋ ਆਪਣੇ ਪਰਿਵਾਰ ਲਈ, ਆਪਣੇ ਰਿਸ਼ਤੇਦਾਰਾਂ ਲਈ, ਆਪਣੇ ਕੁਨਬੇ ਲਈ, ਆਪਣੇ ਇਲਾਕੇ ਲਈ ਕੋਈ ਵੀ ਬੰਦਾ ਅੱਗੇ ਜਾ ਕੇ ਲੜ ਸਕਦਾ, ਲੜਦੇ ਆਏ ਨੇ ਲੋਕ, ਪਰ ਕਿਸੇ ਦੇ ਵਾਸਤੇ ਆਪਣੀ ਜਾਨ ਦੇ ਦੇਣਾ, ਜਾਨ ਕੁਰਬਾਨ ਕਰ ਦੇਣਾ, ਇਹ ਜੋ ਸ਼੍ਰੇਅ ਹੈ ਇਹ ਸਿਰਫ ਗੁਰੂ ਤੇਗ ਬਹਾਦਰ ਮਹਾਰਾਜ ਦੇ ਹਿੱਸੇ ਆਉਂਦਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਹੀ ਕਰ ਸਕੇ ਕਿਸੇ ਦੇ ਵਾਸਤੇ। ਕੋਈ ਆਇਆ ਘਰ ਵਿੱਚ ਕਿ ਜੀ ਸਾਡੀ ਰੱਖਿਆ ਕਰੋ, ਆਏ ਵੀ ਦੂਰੋਂ ਨੇ, ਕਸ਼ਮੀਰ ਤੋਂ ਚੱਲ ਕੇ ਆਏ ਤੇ ਸਤਿਗੁਰੂ ਸੋਚਾਂ 'ਚ ਪਏ ਹੋਏ ਨੇ, ਤੇ ਛੋਟੇ ਬਾਲਕ ਅਵਸਥਾ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਪਿਤਾ ਜੀ ਚਿੰਤਾ ਕਾਹਦੀ ਹੈ। ਤੇ ਮਹਾਰਾਜ ਕਹਿੰਦੇ ਨੇ ਕਿਸੇ ਰੱਬ ਦੇ ਬੰਦੇ ਨੂੰ ਕੁਰਬਾਨੀ ਦੇਣੀ ਪੈਣੀ ਹੈ ਤਾਂ ਇਹਨਾਂ ਦੀ ਮੁਸੀਬਤ ਦਾ ਹੱਲ ਹੋਏਗਾ। ਤੇ ਉਸ ਬਾਲਕ ਅਵਸਥਾ ਵਿੱਚ 9 ਸਾਲ ਦੀ ਉਮਰ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਤੁਹਾਡੇ ਨਾਲੋਂ ਵੱਡਾ ਰੱਬ ਦਾ ਬੰਦਾ ਹੋਰ ਕਿਹੜਾ ਹੋਣਾ, ਐਸਾ ਸਰਬੰਸ ਦਾਨੀ ਸਤਿਗੁਰੂ ਜੋ ਕਿ ਸ਼ਹਾਦਤ ਤੋਂ ਬਾਅਦ ਹੀ ਖਾਲਸਾ ਪੰਥ ਦਾ ਜੋ ਖਾਕਾ ਹੈ ਸਤਿਗੁਰੂ ਨੇ ਉਹ ਉਲੀਕਿਆ, ਕਿਉਂਕਿ ਜਦੋਂ ਭਾਈ ਜੈਤਾ ਜੀ ਗਏ ਨੇ ਮਹਾਰਾਜ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਤੇ ਮਹਾਰਾਜ ਨੇ ਸੀਸ ਨੂੰ ਆਪਣੇ ਹੱਥ ਵਿੱਚ ਪਕੜਿਆ, ਚੁੰਮਿਆ, ਉਸ ਤੋਂ ਬਾਅਦ ਪਹਿਲਾ ਸਵਾਲ ਜੋ ਭਾਈ ਜੈਤਾ ਜੀ ਨੂੰ ਕੀਤਾ ਉਹ ਇਹ ਸੀ ਕਿ ਉਸ ਵਕਤ ਕਿੰਨੇ ਕੁ ਸਿੱਖ ਮੌਜੂਦ ਸਨ ਉਸ ਸੰਗ੍ਰਹਿ ਦੇ ਵਿੱਚ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ। ਤੇ ਭਾਈ ਜੈਤੇ ਦਾ ਜਵਾਬ ਸੀ ਮਹਾਰਾਜ ਹੋਣਗੇ ਤਾਂ ਸਹੀ, ਲੇਕਿਨ ਪਛਾਣੇ ਨਹੀਂ ਸਨ ਜਾਂਦੇ, ਕਿਉਂਕਿ ਪਛਾਣਨੇ ਮੁਸ਼ਕਿਲ ਸਨ, ਦੇਖ ਕੇ ਥੋੜ੍ਹੀ ਦੱਸ ਸਕਦੇ ਹਾਂ ਵੀ ਕਿਹੜਾ ਗੁਰੂ ਨਾਨਕ ਦਾ ਸਿੱਖ ਸੀ। ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪ੍ਰਣ ਕੀਤਾ ਕਿ ਨਹੀਂ, ਮੈਂ ਐਸਾ ਇਹ ਸਿੱਖ ਬਣਾਵਾਂਗਾ ਜੋ ਕਿ ਲੱਖਾਂ ਤੇ ਕਰੋੜਾਂ ਦੇ ਵਿੱਚ ਪਹਿਚਾਨਿਆ ਜਾਏਗਾ, ਜੋ ਛੁੱਪ ਨਹੀਂ ਸਕੇਗਾ। ਤੇ ਜਦੋਂ ਅਸੀਂ ਪਛਾਣੇ ਜਾਂਦੇ ਹਾਂ ਨਾ, ਉਦੋਂ ਸਾਡੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ। ਉਦੋਂ ਅਸੀਂ ਹਰ ਕਦਮ ਸੋਚ ਕੇ ਚੱਲਾਂਗੇ, ਕਿਉਂਕਿ ਅਸੀਂ ਛੁੱਪ ਨਹੀਂ ਸਕਦੇ। ਦੇਖੋ ਚੋਰ ਚੋਰੀ ਕਿਉਂ ਕਰਦਾ, ਕਿਉਂਕਿ ਉਹਨੂੰ ਪਤਾ ਕਿ ਉਹ ਛੁੱਪ ਜਾਏਗਾ, ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ ਕਿਹਨੇ ਚੋਰੀ ਕੀਤੀ। ਪਰ ਸਿੱਖ ਜਿਹੜਾ ਉਹ ਛੁੱਪ ਨਹੀਂ ਸਕਦਾ, ਇਸ ਲਈ ਸਿੱਖ ਨੂੰ ਹਰ ਕਦਮ ਧਿਆਨ ਦੇ ਨਾਲ ਜ਼ਿੰਮੇਵਾਰੀ ਦੇ ਨਾਲ ਲੈਣਾ ਪੈਂਦਾ, ਕਿਉਂਕਿ ਛੁੱਪ ਨਹੀਂ ਸਕੇਗਾ। ਤੇ ਗੁਰੂ ਮਹਾਰਾਜ ਨੇ ਖਾਲਸਾ ਐਸਾ ਬਣਾਇਆ ਵੀ ਨੂੰ ਜਿਹਦੇ ਕਰਮ ਐਸੇ ਹੋਣਗੇ ਕਿ ਉਹ ਆਪਣੇ ਆਪ ਪ੍ਰਗਟ ਹੋਏਗਾ ਤੇ ਉਹਨੂੰ ਛੁੱਪਣ ਦੀ ਲੋੜ ਵੀ ਨਹੀਂ ਕਦੇ ਪਈ। ਐਸਾ ਸੰਤ ਸਿਪਾਹੀ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੈਦਾ ਕੀਤਾ, ਪਰ ਇਹਦੇ ਪਿੱਛੇ ਇਹ ਸਾਕਾ ਜਿਹੜਾ ਹੈ ਇਹਨੇ ਬਹੁਤ ਵੱਡਾ ਇੰਪੋਰਟੈਂਟ ਰੋਲ ਪਲੇਅ ਕੀਤਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਤੇ ਖਾਲਸਾ ਪੰਥ ਦੀ ਸਿਰਜਣਾ, ਜਿਵੇਂ ਡਾਕਟਰ ਸਾਹਿਬ ਨੇ ਬਿਆਨ ਕੀਤਾ ਕਿ ਇਹ ਦੋ ਇੱਕ ਦੂਜੇ ਤੋਂ ਅਲੱਗ ਨਹੀਂ ਕੀਤੇ ਜਾ ਸਕਦੇ। ਇਹ ਦੋ ਐਪੀਸੋਡ ਜਦੋਂ ਖਾਲਸਾ ਪੰਥ ਤੇ ਖੰਡੇ ਬਾਟੇ ਦਾ ਅੰਮ੍ਰਿਤ ਮਹਾਰਾਜ ਨੇ ਛਕਾਇਆ, ਇਹ ਸਰੂਪ ਸਾਨੂੰ ਬਖਸ਼ਿਆ, ਇਹ ਪੰਜ ਕਕਾਰ ਸਾਨੂੰ ਬਖਸ਼ੇ ਨੇ, ਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਨੂੰ
जोड़ के ही देखा जाएगा तो पूरी गल समझ आएगी, जे अलग अलग देखोगे तो गल पले पएगी नहीं। तो यह सतगुरु का अज यह महान दिवस आप मना रहे हैं, मेहर करो महाराज, मेहर करन कृपा करो सानू सारिआं नूं वो सोच वो जीवन जो साते सतगुरु गुरु तेग बहादुर महाराज बख्शना चाहते ने वो प्राप्त होवे। जिहो जिहा इंसान सानू गुरु तेग बहादुर महाराज बनाना चाहते ने वह जिहा इंसान असीं बन सकीए, जिस तरह की सच्ची सोच सच्ची सुची सोच सतगुरु की बाणी चो सानू मिलती है उस सोच दे असीं धारनी बन सकीए, यह साडी अरदास है, यह बेनती है। एक धुनी लगानी है, मैं पता डॉक्टर साहब पिछे खड़े ने, श्री हरकृष्ण ध्याई है गुरु तेग बहादुर सिमरी है, ये धुनी आप लगानी हाले कीर्तन बाद चलना प्रोग्राम में पढ़ रहा है, एक कीर्तन की चौंकी हाले बाद होर चलनी है। सो आओ सारे करो रसना पवित्र, श्री हरकृष्ण ध्याई है जिस डिठे सब दुख जाए, तेग बहादुर सिमरे घर नौनिद आवे ताए सब थाई हो सहाय। सारे करो रचना पवित्र, श्री हर कृष्ण ते आइए, श्री हर कृष्ण ते आइए जपो जी, सारे जपो। जिस डीटे सब दुख जाए, श्री हर कृष्ण ते आइए, श्री हर कृष्ण ते आइए जिस डीटे एक बहादुर सिमरिए, एक बहादुर सिमरिए घर नौनिद आवे ताए सब थाई होए सहाय। एक बहादुर सिमरिए, एक बहादुर सिमरिए घर नौनिद आवे सब थाई, एक बहादुर सिमरिए, एक बहादुर सिमरिए। श्लोक पवन गुरु बाणी पिता माता धरत महत, दिवस रात दोईदाई दाया खिले सगल जगत, चंगियाईयां बुरियाईयां वच धर्म हदूर, करमी आपो अपनी के नेड़े के दूर, जिनी नाम ध्याया गए मशक्कत काल, नानक ते मुख उजले केती छुट्टी ना। कृपा करके मेहर करके सीसा बख्शो, फतेह बुलाओ, वाहिगुरु जी का खालसा, वाहिगुरु जी की फतेह।